ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਮੈਂ ਠੀਕ ਹਾਂ। ਕੀ ਹਾਲ ਹੈ? ਮੈਂ ਵੀ ਠੀਕ ਹਾਂ। ਤੁਸੀਂ ਕੀ ਕਰ ਰਹੇ ਸੀ? ਮੈਂ ਟੀਵੀ ਵੇਖ ਰਹੀ ਸੀ। ਤੁਹਾਡੇ ਘਰ ਅਮ, ਸਭ ਵਧੀਆ? ਮੇਰਾ ਘਰ ਸਭ ਵਧੀਆ। ਤੁਹਾਡਾ ਘਰ ਸਭ ਵਧੀਆ? ਹੁਣ ਥੋੜਾ ਠੀਕ ਹੈ। ਮੇਰਾ ਘਰ ਵਾਲਾ ਠੀਕ ਨਹੀਂ ਸੀ। ਹੁਣ ਉਹ ਥੋੜਾ ਠੀਕ ਹੈ। ਤੁਸੀਂ ਟੀਵੀ ਤੇ ਕੀ ਵੇਖ ਰਹੇ ਸੀ? ਮਿਊਜ਼ਿਕ ਚੈਨਲ ਵੇਖ ਰਹੀ ਸੀ। ਠੀਕ ਹੈ, ਵਧੀਆ ਵਧੀਆ। ਤੁਸੀਂ ਪੰਜਾਬੀ 뮤직 ਸੁਣਦੇ ਹੋ? ਅ, ਹਾਂਜੀ। ਮੈਨੂੰ ਪੰਜਾਬੀ ਮਿਊਜ਼ਿਕ ਪਸੰਦ ਹੈ। How do I say I don't listen to it very much? ਬਹੁਤ ਜ਼ਿਆਦਾ ਨਹੀਂ ਸੁਣਦੀ। ਠੀਕ ਹੈ, बहुत ज्यादा नहीं सुनती है। ਠੀਕ ਹੈ, ਠੀਕ ਹੈ। ਕੋਈ ਤੁਹਾਡਾ ਫੇਵਰਿਟ Song ਪੰਜਾਬੀ ਦਾ ਜੋ ਤੁਹਾਨੂੰ ਬਹੁਤ Hmm, ਪਸੰਦ ਹੈ? I don't know the names. ਓਕੇ, ਦੈਟਸ ਪਰਫੈਕਟਲੀ ਫਾਈਨ। ਠੀਕ ਹੈ, ਠੀਕ ਹੈ। ਹੋਰ ਤੁਹਾਡੇ ਘਰ ਸਭ ਵਧੀਆ ਹੈ? ਤੁਹਾਡਾ ਘਰ ਵਾਲਾ ਠੀਕ ਹੈ? अ, हाँ जी, मेरा खावला ठीक है। अम, आज छुट्टी है। ਠੀਕ ਹੈ। ਅੱਜ ਤੁਹਾਡੀ ਦੋਨਾਂ ਦੀ ਛੁੱਟੀ ਹੈ? हाँ जी, मैं अच्छा मेरा खावला आज छुट्टी है। ਵਧੀਆ ਵਧੀਆ। ਫਿਰ ਅੱਜ ਤੁਸੀਂ ਕਿਤੇ ਘੁੰਮਣ ਜਾ ਰਹੇ ਹੋ? हाँ जी, आज सी आसी शॉप्स गई। ਓਕੇ, ਤੁਸੀਂ ਸ਼ਾਪਿੰਗ ਜਾਓਗੇ ਜਾਂ ਤੁਸੀਂ ਹੋ ਆਏ ਹੋ? We went to the shops. ਓਕੇ, ਗਏ। ਪਰਫੈਕਟ। ਅਸੀਂ ਸ਼ਾਪਿੰਗ ਗਏ। Asi shopping guy. Asi gardens. What is word for gardens? ਬਾਗ, ਬਾਗ। Asi bag guy. ਠੀਕ ਹੈ, मौसम मौसम सुहाना है। ਵਧੀਆ ਵਧੀਆ। ਠੀਕ ਹੈ, ਨਾਈਸ, ਬਹੁਤ ਵਧੀਆ।